सियाने कहिंदे हुंदे आ कि जिहड़ा आवे हुंदा ना सप्प दे मूँह च जहर हुंदा ते बिच्छू दी पूछ च हुंदा ते मक्खी दे सिर च हुंदा ते माड़े बंदे दे सारे शरीर च जहर हुंदा। बहुत वड्डा कर्मा साडा गुरु साहिब तों टुट जाणा, दुख तदे जद विसर जावे, असीं उहनूं विसारता ते साडे दुख आणे सुभाविक सी साडे उत्तर। इन्ने माड़े निकले, ना ही धरती छड़ी, ना ही हवा छड़ी, ना ही पानी छड़ी। असी रोज़ सवेरे उठ के पढ़ते हैं पवन गुरु पानी पिता माता धरत महत, तो सब तो वध बेड़ा गर्क असी लोगों ने किया, सानू मनना पएगा। देखते हैं कि असी बहुत कुछ बना लिया, कोठियां कारा चिप्सा ला लिया, फर्शा ला लिया, पर इस बणन दे विच विच असी बहुत कुछ गवाया भी। उत्थे मैं गल की कि लोग ना फुल गोभी च 10-12 गट्टे यूरिया पा लेंगे ने। एक वीर एक क्लब का प्रधान खड़ा हो गया, कहना वीर जी तुम गलत स्टेटमेंट दे रहे हो। मैं वीर जी माफ़ी चाहना, कई बार अंकड़ा अगे पिछे होना, कहना वीर जी मैं 18 पाए। हुण कहा जाता खेती है ना जिहड़ी ओह रेह तो बिना स्प्रे तो बिना हो नहीं सकती। की लगता भी ऑरगैनिक खेती करनी कितनी सौखी है? बाबे नानक दे खेतां चों बरकत नहीं जा सकती। कणक तो चावल तो सब्जियां तो स्प्रेयां मार मार के फोलिक एसिड नाम का विटामिन ही खत्म करता। मरण जीवन को धरती दिनी ते इत्ते गुण विसरे, असी धरती के अनेकों प्र उपकार साढ़े उपर असी विसारते भुल गए। अज पंजाब दे विच असी इन्नियां नलैकियां कीतियां, असी धरती छाननी कर ली वीर जी, धरती छाननी। जदों माँ गर्भवती होंदी, अगर माँ के पेट के अंदर फोलिक एसिड नाम के विटामिन की कमी होगी तो बच्चा अंगहीन पैदा होगा। लोग सरकार के मूँह नहीं वेख रहे हैं भी वो पता नहीं कदों कहेंगे ऑरगैनिक खेती करो, उदों करेंगे। देखो जे वोटों के नाल तब्दीली आनी होंगी ना जी, तो इन्होंने वोटों को कहने का बंद करा देना सी। सानू खुद लोगों को अवेयर होना पड़ेगा, असी अपने बिहाव से खड़े होकर ही असी उठ सकते। तुसी जुड़े हुए हो दुनिया दे नाल, मैं मनदीप। आपां देखदे हां कि असी बहुत कुछ बना लिया, कोठियां कारां चिप्सां ला लिया, फर्शां ला लिया, पर इस बणन दे विच विच असी बहुत कुछ गवाया भी आ। अज पंजाब दे संकट की गल हुंदी आ कि पंजाब बड़े संकटां नाल घिरिया होया, जिहड़ा कुछ असी गवाया साडा कई वारी उधर ध्यान ही नहीं जांदा कि असी की गवा लिया, जां ध्यान जाण दित्ता ही नहीं जांदा। पवन गुरु पाणी पिता माता धरत महत, ये गुरबाणी दे वाक आ जिहड़े कि वातावरण बारे आ कि किड्डे वड्डा रुतबा दिता, पर आपां देखदे आ साडा गुरु साडी माता साडा पिता सारे पलीत हो गया, तो देखते देखते साडे सारा कुछ साडे तो दूर जाण लग गया। तां साडे खाने बारे साडी सेहत बारे गल करनी बहुत जरूरी आ। अज बाई गुरविंदर हुणी ने अपने नाल, आपां उहनां नाल गलबात करांगे। बाई जी मैं पहलां थोड़ियां जिहा गुरबाणी दीआं तुकां वी बोलियां ते गल कीती कि सेहत दी ते अपने खाने दी, ये दोनों चीज़ां बहुत जरूरी आ। पंजाबियों बारे कहा जाता कि वो खाण पीण दे बड़े शौकीन आ, जोर लाउण दे बड़े शौकीन आ, है ना। पर अज आपां देखदे सारियां चीज़ां दूर हुंदियां जांदियां, की कारण लगदा तुहानूं कि जिहड़ी सेहत इन्नी खराब हुंदी जांदी है? बेसिकली पहला तुहाडा धन्नवाद जी आप दे चैनल दा। बेसिकली साडी संस्था है साथ समाजक गूंज, असी पूरे पंजाब दे विच पिंडां दे विच कॉलेजां यूनिवर्सिटियां दे विच असी कंपेन करदे आ। साडी कंपेन दी विशेष गल है, मैं आप दे गल ते वी आना जी, अभी जो भी देखो अज असी कंपेन कर रहे हैं, साडा मकसद की आ कि साडी जिहड़ी जनरेशन आ, असी जिहड़ी आपने गल की है दूर क्यों आ, दिक्कतां क्यों आ रही, क्योंकि सानू साडे मेंटल लैवल दे अकॉर्डिंग चीज़ां एक्सप्लेन नहीं कीतियां जा रही। जिहड़ी स्पष्ट जी तुहानू अगर सानू जो फील हुंदा, अभी जो गल कर रहे हैं स्क्रीन दे उपर प्रोजेक्टर राही, क्योंकि अज भी जी कान नहीं सुनते, अखां सुनदियां ने, अभी 24 घंटे फोन देखते हैं, है ना, उ चीज़ा होंगे ने। बाकी जी सर्वे आया WHO का, आप गूगल सर्च करके देख लो, WHO ने साडे पंजाबियों की एक्सपायरी मैनशन की, वह कहिंदे ने इन्हां दे फेफड़े उड़नगे, इन्हां दे वाल झड़नगे, ये उमरां तों पहलां मरनगे। एक कहावत है वीर जी आप सबने शायद सुनी होएगी, सियाने कहिंदे हुंदे आ कि जिहड़ा आंदे हुंदे ना सप्प दे मूँह च जहर हुंदा ते बिच्छू दी पूछ च हुंदा ते मक्खी दे सिर च हुंदा ते माड़े बंदे दे सारे शरीर च जहर हुंदा। असी इन्ने माड़े निकले, ना ही धरती छड़ी, ना असी हवा छड़ी, ना असी पानी छड़िया। असी रोज़ सवेरे उठ के पढ़ते हैं पवन गुरु पानी पिता माता धरत महत, तो सब तो वध बेड़ा गर्क असी लोगों ने किया, सानू मनना पएगा,
ਅਸੀਂ ਚੀਜ਼ਾਂ 'ਚ ਨਲਾਇਕ ਹੈਗੇ ਹਾਂ, ਸਾਨੂੰ ਆਪਣੇ ਆਪ 'ਤੇ ਮੰਥਨ ਕਰਨ ਦੀ ਲੋੜ ਹੈ। ਇਹ ਸੱਚ ਆ, ਬਹੁਤ ਵੱਡਾ ਸਾਡੇ ਗੁਰੂ ਸਾਹਿਬਾਨ ਸਾਨੂੰ ਦੱਸ ਕੇ ਗਏ ਨੇ, ਫਰਮਾ ਕੇ ਗਏ ਨੇ, ਅਸੀਂ ਉਸ 'ਤੇ ਸ਼ਾਇਦ ਅਮਲ ਨਹੀਂ ਕਰ ਪਾ ਰਹੇ, ਜਾਂ ਸਾਨੂੰ ਕੋਈ ਐਕਸਪਲੇਨ ਨਹੀਂ ਕਰ ਪਾ ਰਿਹਾ, ਜਾਂ ਸਾਨੂੰ ਸਮਝਾ ਨਹੀਂ ਪਾ ਰਿਹਾ, ਜਾਂ ਹੀ ਸਮਝ ਨਹੀਂ ਰਹੇ ਕੁਛ, ਜਦ ਗਰਾਰੀ ਤਾਂ ਹੈ ਵਿੱਚ। ਬਿਲਕੁਲ ਹਾਂ, ਕੋਈ ਸਮਾਂ ਹੁੰਦਾ ਸੀਗਾ ਜਦੋਂ ਆਪਾਂ ਆਪਣੀ ਖੁਰਾਕ 'ਤੇ ਮਾਣ ਕਰਦੇ ਹੁੰਦੇ, ਖੁਰਾਕ ਯਾਰ ਦੁੱਧ ਆ ਨਾ, ਦੁੱਧ ਨੂੰ ਪੁੱਤ ਕਹਿੰਦੇ ਹਨਾ, ਪਾਣੀ ਨੂੰ ਆਪਾਂ ਐਡਾ ਵੱਡਾ ਰੁਤਬਾ ਦਿੱਤਾ, ਪਾਣੀ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਆ। ਬਿਲਕੁਲ ਬਿਲਕੁਲ। ਕਿਹੜਾ ਇਹੋ ਜਿਹਾ ਮਤਲਬ ਟਰਨਿੰਗ ਪੁਆਇੰਟ ਆਇਆ ਜਦੋਂ ਦੁੱਧ ਪੁੱਤ ਉਹ ਵੀ ਵੇਚਣਾ ਸ਼ੁਰੂ ਕਰਤਾ, ਪਾਣੀ ਆ ਜਿਹੜਾ ਉਹ ਵੀ ਪਲੀਤ ਹੋਣਾ ਸ਼ੁਰੂ, ਇਕੱਲਾ ਪਲੀਤ ਹੀ ਨਹੀਂ ਖਤਮ ਵੀ ਹੋਣ ਲੱਗ ਗਿਆ, ਖੁਰਾਕ ਆ ਜਿਹੜੀ ਸਾਰੀ ਸਾਰੀ ਗੰਧਲੀ ਹੋ ਗਈ, ਕਿਹੜਾ ਇਹੋ ਜਿਹਾ ਮੋੜ ਸੀਗਾ ਜਦੋਂ ਆਪਾਂ ਨੂੰ ਇੱਧਰ ਨੂੰ ਮੁੜਨਾ ਪਿਆ? ਦੇਖੋ, ਜਿੰਨਾ ਕੁ ਅਸੀਂ ਅਨੁਭਵ ਕੀਤਾ ਸਮਾਜ 'ਚ ਵਿਚ ਰਹੇ ਹਾਂ, ਜਿੰਨੀ ਕੁ ਸਮਝ ਰੱਖਦੇ ਹਾਂ ਜਾਂ ਸਾਨੂੰ ਗੁਰੂ ਸਾਹਿਬ ਨੇ ਸਾਨੂੰ ਜਿੰਨੀ ਕੁ ਸਮਝ ਬਖਸ਼ੀ ਆ, ਬਹੁਤ ਵੱਡਾ ਕਰਮ ਆ ਸਾਡਾ ਗੁਰੂ ਸਾਹਿਬ ਤੋਂ ਟੁੱਟ ਜਾਣਾ। ਦੁੱਖ ਤਦੇ ਜਦ ਵਿਸਰ ਜਾਵੇ, ਅਸੀਂ ਉਹਨੂੰ ਵਿਸਾਰਤਾ ਅਤੇ ਸਾਡੇ 'ਚ ਦੁੱਖ ਆਉਣੇ ਸੁਭਾਵਿਕ ਸੀ ਸਾਡੇ ਉੱਪਰ। ਇਹ ਗੁਰੂ ਰਾਮਕਲੀ ਮਹੱਲਾ ਪਹਿਲਾਂ ਦੇ ਵਿੱਚ ਬਾਬਾ ਨਾਨਕ ਸਾਡੇ ਫਰਮਾਉਂਦੇ ਨੇ ਪਾਵਨ ਅੰਗ 870 ਦੇ ਉੱਪਰ, ਪਾਣੀ ਪ੍ਰਾਣ ਪਵਨ ਬੱਧ ਰਾਖੇ ਚੰਦ ਸੂਰਜ ਮੁਖ ਦੀਏ। ਦੇਖੋ ਕੀ ਕਿਹਾ ਗੁਰੂ ਸਾਹਿਬ ਨੇ, ਪਾਣੀ ਪ੍ਰਾਣ, ਪਾਣੀ ਦੇ ਵਿੱਚ ਸਾਡੀ ਜਾਨ ਆ, ਪਵਨ ਵੱਧ ਰਾਖੇ, ਪਵਨ ਹਵਾ ਵੱਧ ਟਿਕਾ ਕੇ ਰੱਖਣਾ, ਕਿਸੇ ਚੀਜ਼ ਨੂੰ ਬੰਨ ਕੇ ਰੱਖਣਾ, ਯਾਨੀ ਕਿ ਉਸ ਪਰਮਾਤਮਾ ਨੇ ਪਾਣੀ ਦੇ ਵਿੱਚ ਅਤੇ ਹਵਾ ਜਿਹੜੇ ਤੱਤ ਨੇ, ਜਿਹੜਾ ਮਿਸ਼ਰਣ ਆ ਜਿਹਨੂੰ ਜੀਵਕ ਤੱਤ ਕਹਿ ਦਿੰਦੇ ਆ, ਉਹ ਟਿਕਾ ਕੇ ਰੱਖੇ ਹੋਏ ਨੇ, ਬੰਨ ਕੇ ਰੱਖੇ ਹੋਏ ਨੇ, ਉਹ ਸਾਇੰਸ ਨੂੰ ਕਹਿੰਦੀ H2O। ਸਾਨੂੰ ਗੁਰੂ ਸਾਹਿਬ ਨੇ ਵਿਗਿਆਨਿਕ ਤੱਥ ਨਾਲ ਸਮਝਾਇਆ ਹੋਇਆ, ਸਾਨੂੰ ਸਿਰਫ ਐਕਸਪਲੇਨ ਨਹੀਂ ਕੀਤਾ ਗਿਆ। ਪਾਣੀ ਪ੍ਰਾਣ, ਮੈਂ ਦੁਬਾਰਾ ਐਕਸਪਲੇਨ ਕਰਦਾ, ਪਵਨ ਵੱਧ ਰਾਖੇ ਚੰਦ ਸੂਰਜ ਮੁੱਖ ਦੀਏ, ਚੰਦ ਅਤੇ ਸੂਰਜ ਸਾਡੇ ਦੋ ਮੁਖੀ ਨੇ ਅਤੇ ਜਿਹੜੇ ਸਾਨੂੰ ਮਤਲਬ ਐਕਸਪਲੇਨ ਕਰ, ਸਾਨੂੰ ਸੰਭਾਲ ਰੱਖਦੇ ਪਏ ਨੇ ਸਾਰੇ। ਅਸੀਂ ਗੁਰਬਾਣੀ ਤੋਂ ਟੁੱਟ ਚੁੱਕੇ ਹਾਂ ਵੀਰ ਜੀ, ਬਹੁਤ ਵੱਡਾ ਸੱਚ ਆ, ਸ਼ਾਇਦ ਆਪ ਨੂੰ ਕਿੱਦਾਂ ਹੋਵੇਗਾ, ਠੀਕ ਆ, ਕਈ ਕਹਿ ਦੇਣਗੇ ਵੀ ਤੁਸੀਂ ਅੱਜ ਮੋਨੇ ਬੈਠੇ ਗੱਲਾਂ ਕਰਦੇ ਪਏ ਹੋ, ਗੁਰਬਾਣੀਆਂ ਦੋ ਭਰਾ ਬੈਠੇ ਹੋ ਵਿਚ ਰਹੇ ਹੋਏ ਆ, ਪਰ ਦੇਖੋ ਗੁਰੂ ਸਾਹਿਬ ਨੂੰ ਸਮਝਣਾ ਬਹੁਤ ਜ਼ਰੂਰੀ ਆ। ਬਿਲਕੁਲ, ਅਸੀਂ ਮੈਂ ਸ਼ਾਇਦ ਵਿਸ਼ੇ ਤੋਂ ਭਟਕਣਾ ਨਾ, ਅਸੀਂ ਬਹੁਤ ਸੋਹਣੇ ਗੁਰੂ ਘਰ ਬਣਾ ਲਏ ਵੀਰ ਜੀ, ਬਹੁਤ ਸੋਹਣੇ, ਪਰ ਅਸੀਂ ਵਰਤਣ ਦਾ ਢੰਗ ਨਹੀਂ ਸਿੱਖਿਆ। ਅਸੀਂ ਬੜੇ ਸੋਹਣਿਆ ਮਤਲਬ ਗੁਰੂ ਘਰ ਬਣਾਏ, ਬੜੇ ਸੋਹਣੇ ਅਸੀਂ ਹਾਲ ਬਣਾ ਲਏ, ਪਰ ਅਸੀਂ ਅੱਜ ਅਗਰ ਗੱਲ ਕਰੀਏ ਨਾ, ਜੋ ਸਾਡਾ ਅਨੁਭਵ ਹੋਇਆ ਵੀਰ ਜੀ, ਆਪਾਂ ਗੱਲ ਕਰ ਰਹੇ ਹਾਂ, ਜਿਹੜੀ ਸਾਡੀ ਅਸੀਂ ਸਮਝ ਕਿਉਂ ਨਹੀਂ ਪਾ ਰਹੇ, ਆਪਾਂ ਪਹਿਲਾਂ ਤੁਸੀਂ ਗੱਲ ਕਰ ਰਹੇ ਕਿਉਂ ਭਟਕੇ ਪਏ ਹਾਂ, ਕਿਉਂਕਿ ਜਿਹੜੀ ਸਾਡੀ ਅੱਜ ਦੀ ਪੀੜ੍ਹੀ ਆ ਨਾ, ਨੌਜਵਾਨ ਪੀੜ੍ਹੀ, ਇਹ ਸਾਡੇ ਧਰਮ ਦੇ ਪ੍ਰਚਾਰ ਦੇ ਤਰੀਕੇ ਤੋਂ ਅਸੰਤੁਸ਼ਟ ਆ। ਇਕੱਲਾ ਧਰਮ ਦਾ ਪ੍ਰਚਾਰ ਤਰੀਕੇ ਦੀ ਮੈਂ ਗੱਲ ਨਹੀਂ ਕੀਤੀ, ਹਰ ਪੱਖ ਤੋਂ ਹੀ ਅਸੰਤੁਸ਼ਟ ਆ, ਕਿਉਂਕਿ ਉਹਨਾਂ ਦੇ ਮੈਂਟਲ ਲੈਵਲ ਦੀ ਗੱਲ ਨਹੀਂ ਹੋ ਰਹੀ। ਅਸੀਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਸਾਨੂੰ ਲੋਕ, ਸਾਡੇ ਯੂਥ ਨੂੰ, ਪਰ ਸਮਝ ਨਹੀਂ ਪਾ ਰਿਹਾ, ਕਿਉਂਕਿ ਉਹਦੇ ਮੈਂਟਲ ਲੈਵਲ ਦੀ ਗੱਲ ਹੋਣੀ ਬਹੁਤ ਜ਼ਰੂਰੀ ਆ, ਜਿਹਦੇ ਕਰਕੇ ਸਾਡਾ ਯੂਥ ਵੀ ਅੱਜ ਔਰਗੈਨਿਕ ਖੇਤੀ ਦੂਰ ਜਾ ਰਿਹਾ, ਕੋਸ਼ਿਸ਼ ਨਹੀਂ ਕਰ ਪਾ ਰਿਹਾ ਉਹ। ਕੁਝ ਮੌਜੂਦ ਉਦਮ ਅੱਗੇ ਮੁੰਡੇ ਆਏ ਆ ਵੈਸੇ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਸਾਡਾ ਬਣਦਾ, ਪਰ ਫਿਰ ਵੀ ਬਹੁਤ ਪਿੱਛੇ ਹਾਂ ਅਸੀਂ, ਬਹੁਤ ਪਿੱਛੇ ਹਾਂ, ਸਾਡੀਆਂ ਗਲਤੀਆਂ ਨੇ ਜੀ। ਤੁਸੀਂ ਔਰਗੈਨਿਕ ਖੇਤੀ ਦੀ ਗੱਲ ਕੀਤੀ, ਇੱਕ ਸਮਾਂ ਸੀ ਜਦੋਂ ਹਰੀ ਕ੍ਰਾਂਤੀ ਆਈ ਆ, ਉਹਨੂੰ ਕਿਹਾ ਗਿਆ ਕਿ ਹਾਂ ਇਹਦੇ ਨਾਲ ਅੰਨ ਦੇ ਭੰਡਾਰ ਭਰ ਜਾਣਗੇ, ਇਹਦੇ ਨਾਲ ਇਕੱਲੇ ਇਕੱਲੇ ਘਰ ਤੱਕ ਅੰਨ ਜਾਊ ਜਿਹੜਾ ਜਿਹਨੂੰ ਕਦੇ ਮਿਲਦਾ ਵੀ ਨਹੀਂ, ਹੈ ਨਾ। ਹਰੀ ਕ੍ਰਾਂਤੀ ਬਾਰੇ ਤੁਹਾਨੂੰ ਕੀ ਲੱਗਦਾ? ਦੇਖੋ, ਜਦੋਂ ਹਰੀ ਕ੍ਰਾਂਤੀ ਦੀ ਸ਼ੁਰੂਆਤ ਇਹਨਾਂ ਨੇ ਕੀਤੀ ਸੀ ਨਾ, ਜਿਹੜੀ ਤਾਂ ਪੋਲਸੀਆਂ ਆਈਆਂ ਸੀਗੀਆਂ ਇੰਡੀਅਨ ਗੌਰਮੈਂਟ ਦੀਆਂ, ਸਰਕਾਰ ਦੀਆਂ, ਪਬਲਿਕ ਨੂੰ, ਤੁਸੀਂ ਅਗਰ ਆਪਣੀ ਫਸਲ ਨੂੰ ਬੂਮ ਕਰਨਾ, ਝਾੜ ਲੈ ਕੇ ਆਉਣਾ, ਤਾਂ ਇਹਨਾਂ ਦਾ ਕ੍ਰਾਈਟੇਰੀਆ ਕੀ ਸੀਗਾ? 4:1 3:2:1, 3 ਯੂਰੀਆ, 3 ਕਿਲੋ ਯੂਰੀਆ, 2 ਕਿਲੋ DAP ਅਤੇ 1 ਕਿਲੋ ਪੋਟਾਸ਼, ਉਹ ਅਨੁਪਾਤ ਸੀਗਾ ਉਹਨਾਂ ਦਾ। ਅੱਜ ਅਸੀਂ ਕਿੱਥੇ ਜਾ ਵੜੇ ਹਾਂ? ਅੱਜ ਅਸੀਂ 3 ਕਿਲੋ ਦੀ ਜਗ੍ਹਾ 'ਤੇ 3 ਗੱਟੇ। ਅਗਰ ਮੈਂ ਗੱਲ ਕਰਾਂ ਪਿੰਡਾਂ 'ਚ ਅਸੀਂ ਵਿਚਰਦੇ ਹਾਂ ਵੀਰ ਜੀ, ਆਪਾਂ ਯਕੀਨ ਕਰੋ ਜੇ, ਲੋਕ ਨਾ ਫੁੱਲ ਗੋਭੀ ਦੇ ਵਿੱਚ, ਅਸੀਂ ਕਿਤੇ ਕੰਪੇਨ ਕੀਤਾ, ਸੈਮੀਨਾਰ ਲਾ ਰਹੇ ਸੀਗੇ, ਉੱਥੇ ਮੈਂ ਗੱਲ ਕੀਤੀ ਕਿ ਲੋਕ ਨਾ ਫੁੱਲ ਗੋਭੀ 'ਚ 10-12 ਗੱਟੇ ਯੂਰੀਆ ਪਾ ਲੈਂਦੇ ਨੇ। ਇੱਕ ਵੀਰ ਕਲੱਬ ਦਾ ਪ੍ਰਧਾਨ ਖੜਾ ਹੋ ਗਿਆ, ਕਹਿੰਦਾ ਵੀਰ ਜੀ ਤੁਸੀਂ ਗਲਤ ਸਟੇਟਮੈਂਟ ਦੇ ਰਹੇ ਹੋ। ਮੈਂ ਵੀਰ ਜੀ ਮਾਫੀ ਚਾਹੁੰਦਾ, ਕਈ ਵਾਰੀ ਅੰਕੜਾ ਅੱਗੇ ਪਿੱਛੇ ਹੋਣਾ, ਕਹਿੰਦਾ ਵੀਰ ਜੀ ਮੈਂ 18 ਪਾਏ ਆ ਫੁੱਲ ਗੋਭੀ 'ਚ, 18 ਗੱਟੇ ਪਾਈ ਯੂਰੀਏ ਦੇ, ਤੁਸੀਂ ਦੇਖੋ ਕਿੱਥੇ ਜਾ, ਇੱਥੇ ਜਾ ਰਹੀ ਹੈ ਸਾਡੀ। ਹਾਂ, ਅੱਛਾ, ਇਹ ਜਿਵੇਂ ਕੀ ਲੱਗਦਾ ਹੁਣ ਜਿਹੜੀ ਖੇਤੀ ਆ, ਹੁਣ ਕਿਹਾ ਜਾਂਦਾ ਖੇਤੀ ਆ ਨਾ ਜਿਹੜੀ, ਉਹ ਰੇਹ ਤੋਂ ਬਿਨਾਂ, ਸਪਰੇਅ ਤੋਂ ਬਿਨਾਂ ਹੋ ਨਹੀਂ ਸਕਦੀ, ਕੀ ਲੱਗਦਾ ਵੀ ਔਰਗੈਨਿਕ ਖੇਤੀ ਕਰਨੀ ਕਿੰਨੀ ਕੁ ਸੌਖੀ ਆ? ਵੀਰ ਜੀ ਦੇਖੋ, ਬਾਬੇ ਨਾਨਕ ਦੇ ਖੇਤਾਂ 'ਚੋਂ ਬਰਕਤ ਨਹੀਂ ਜਾ ਸਕਦੀ, ਲੱਛਣ ਸਾਡੇ ਮਾੜੇ ਨੇ, ਨਲਾਇਕ ਅਸੀਂ ਹਾਂ, ਉਹ ਦੇਣ ਨੂੰ ਤਿਆਰ ਆ। ਅਸੀਂ ਪਹਿਲਾਂ ਵੀ ਆਪਾਂ ਗੱਲ ਕੀਤੀ ਸੀਗੀ, ਮਰਨ ਜੀਵਨ ਕੋ ਧਰਤੀ ਦਿੰਨੀ ਅਤੇ ਇੱਥੇ ਗੁਣ ਵਿਸਰੇ, ਕਿ ਅਸੀਂ ਧਰਤੀ ਦੇ ਅਨੇਕਾਂ ਉਪਕਾਰ ਸਾਡੇ ਦੇ ਉੱਪਰ ਅਸੀਂ ਵਿਸਾਰ 'ਤੇ ਭੁੱਲ ਗਏ। ਅੱਜ ਪੰਜਾਬ ਦੇ ਵਿੱਚ ਅਸੀਂ ਇੰਨੀਆਂ ਨਲੈਕੀਆਂ ਕੀਤੀਆਂ, ਅਸੀਂ ਧਰਤੀ ਛਾਨਣੀ ਕਰ ਲਈ ਵੀਰ ਜੀ, ਧਰਤੀ ਛਾਨਣੀ। ਅੱਜ ਪੰਜਾਬ 'ਚ ਇੰਨਾ ਟਿਊਬਵੈੱਲ ਆ ਚੁੱਕਿਆ, ਸਿੰਚਾਈ ਦਾ ਜਿਹੜਾ ਪਾਣੀ ਆ ਪੰਜਾਬ ਦੇ ਵਿੱਚ ਅਸੀਂ 23% ਯੂਜ਼ ਕਰ ਰਹੇ ਹਾਂ, ਬਾਕੀ ਸਾਰਾ ਸਟੇਟਾਂ ਨੂੰ ਜਾ ਰਿਹਾ। ਰੀਜ਼ਨ ਹੈਗੇ ਨੇ, ਅਸੀਂ ਥੋੜ੍ਹੇ ਜਿਹੇ ਫੋਲੋਅਪ ਦੀ ਲੋੜ ਆ, ਨਲਾਇਕ ਸ਼ਬਦ ਮੈਂ ਯੂਜ਼ ਕਰੂੰਗਾ, ਅਸੀਂ ਕੁਝ ਚੀਜ਼ਾਂ 'ਚ ਨਲਾਇਕ ਹੈਗੇ। ਇੱਕ ਤਾਂ ਹੁੰਦਾ ਅਗਿਆਨਤਾ ਵੀਰ ਜੀ, ਅਗਿਆਨਤਾ ਫਿਰ ਵੀ ਤੁਹਾਨੂੰ ਕੁਝ ਨਾ ਕੁਝ ਪੋਜ਼ੀਟਿਵ ਵਾਈਬ੍ਰੇਸ਼ਨ ਦੇ ਸਕਦੀ ਆ, ਜਿੱਥੇ ਨਲਾਇਕੀ ਸ਼ਬਦ ਆ ਗਿਆ ਉੱਥੇ ਮਤਲਬ ਰੱਬ ਹੀ ਰਾਖਾ ਹੁੰਦਾ। ਅੱਛਾ,
ਤੁਸੀਂ ਪੈਸਟੀਸਾਈਡਸ ਦੀ ਗੱਲ ਕੀਤੀ ਹੈ ਨਾ, ਕਿੰਨੇ ਕੁ ਅੱਜ ਜੇਕਰ ਅੰਕੜੇ ਦੇਖੀਏ ਜਾਂ ਆਪਾਂ ਦੇਖੀਏ ਕਿੰਨੀ ਕੁ ਮਾਤਰਾ ਦੇ ਵਿੱਚ ਆ ਰਹੇ ਆ ਅਤੇ ਉਹਨਾਂ ਦੇ ਕੀ ਨੁਕਸਾਨ ਆ? ਭਾਅ ਜੀ, ਅਗਰ ਮੈਂ ਪੈਸਟੀਸਾਈਡ ਦੀ ਗੱਲ ਕਰਾਂ, ਸਾਡੇ ਨਾ ਅੱਜ ਜਿਹੜਾ ਸਰਵੇ ਆ ਰਿਹਾ ਪੰਜਾਬ ਦਾ, ਜਿਹੜਾ ਲੇਟੈਸਟ ਸਰਵੇ ਦੀ ਗੱਲ ਕਰਦਾ, ਅੱਗੇ ਨਾ ਕਿਤੇ ਪੰਜਾਬ 'ਚ ਬੱਚਾ ਪੈਦਾ ਹੋਣਾ, ਲੂਲਾ ਲੰਗੜਾ ਬੱਚਾ ਪੈਦਾ ਹੁੰਦਾ ਸੀ ਤਾਂ ਪਿੰਡਾਂ 'ਚ ਗੱਲਾਂ ਹੁੰਦੀਆਂ ਸੀਗੀਆਂ ਵੀ ਹਾਂ ਯਾਰ ਵੀ ਕਿੱਦਾਂ ਦਾ ਬੱਚਾ ਪੈਦਾ ਹੋਇਆ ਹੈ ਨਾ। ਅੱਜ ਵੀਰ ਜੀ ਗਿਣਤੀ 100 'ਚ ਆ ਚੁੱਕੀ ਆ, ਸਾਡੇ ਪੰਜਾਬ ਦੇ ਵਿੱਚ ਬੱਚੇ ਪੈਦਾ ਹੋ ਰਹੇ ਆ। ਤੁਸੀਂ ਯਕੀਨ ਕਰੋ, ਜੇ ਆਪਾਂ ਚਿਲਡਰਨ ਹੋਸਪਿਟਲ ਜਾ ਕੇ ਦੇਖੋ, ਜੇ ਬੱਚਿਆਂ ਦੇ ਬਾਥਰੂਮ ਰਸਤਾ ਹੀ ਨਹੀਂ ਹੈਗਾ ਯਾਰ, ਮਾਈਂਡ ਦਾ ਜਿਹੜਾ ਸਾਰਾ ਹਿੱਸਾ ਖੁੱਲ੍ਹਾ ਹੋਇਆ। ਇਹਦੇ ਰੀਜ਼ਨ ਕੀ ਨੇ? ਅਸੀਂ ਇੰਨੀਆਂ ਸਪਰੇਆਂ ਹਾਰਮਫੁਲ ਮਾਰ ਮਾਰ ਕੇ ਜਿਹੜੇ ਪ੍ਰੋਟੀਨ ਵਿਟਾਮਿਨ ਸੀ ਜਿਹੜੇ ਬੋਡੀ ਨੂੰ ਚਾਹੀਦੇ ਸੀਗੇ ਉਹ ਖਤਮ ਕਰ ਲਏ, ਜਿਹਦੇ ਕਰਕੇ ਅੱਜ ਬੱਚੇ ਪੰਜਾਬ 'ਚ ਅੰਗਹੀਣ ਪੈਦਾ ਹੋਣ ਲੱਗ ਗਏ ਆ। ਔਰ ਅੱਜ ਟੈਸਟ ਟਿਊਬ ਸੈਂਟਰ ਜਿਹੜੀ ਖੁੱਲ੍ਹ ਰਹੇ ਨੇ, ਜਿਹੜਾ ਸੋਰੀ ਮਾਫੀ ਚਾਹੁੰਦਾ ਮੇਰੀ ਗੱਲ ਕਹਿਣ ਲੱਗਿਆ ਸੀਗਾ, ਅੱਗੇ ਨਾ ਹੁੰਦਾ ਵੀ ਜੱਚਾ ਬੱਚਾ ਚੈੱਕ ਨਹੀਂ ਕਰਾ ਸਕਦੇ ਸੀ, ਲੜਕਾ ਕਿ ਲੜਕੀ ਆ। ਹੁਣ ਇਨ ਫਿਊਚਰ ਪਲੈਨਿੰਗਾਂ ਆ ਰਹੀਆਂ ਨੇ ਵੀ ਤੁਸੀਂ ਚੈੱਕ ਕਰਵਾ ਸਕਦੇ ਹੋ ਪੇਟ 'ਚ ਬੱਚਾ ਅਧੂਰਾ ਕਿ ਪੂਰਾ। ਅਸੀਂ ਇੱਥੇ ਤੱਕ ਜਾ ਚੁੱਕੇ ਹਾਂ, ਇੰਨਾ ਮਾੜਾ ਖਾਣਾ ਸਾਡਾ ਹੋ ਚੁੱਕਾ, ਇੰਨੇ ਕੈਮੀਕਲ ਅਸੀਂ ਖਾ ਰਹੇ ਹਾਂ, ਇੰਨੀਆਂ ਪੈਸਟੀਸਾਈਡ ਯੂਜ਼ ਹੋ ਰਹੀਆਂ ਸਾਡੀਆਂ ਫਸਲਾਂ ਦੇ ਉੱਪਰ। ਹਾਂ, ਜਿਹੜੀ ਪੈਸਟੀਸਾਈਡਸ ਆ ਹੈ ਨਾ, ਉਹਦੇ ਕੀ ਅਸਰ ਆ? ਜਿਵੇਂ ਤੁਸੀਂ ਇੱਕ ਗੱਲ ਕੀਤੀ ਕਿ ਫੋਲਿਕ ਐਸਿਡ ਆ ਹੈ ਨਾ, ਉਹਦੇ ਨਾਲ ਖਤਮ ਹੋ ਜਾਂਦਾ ਬਿਲਕੁਲ ਹੈ ਨਾ, ਹੋਰ ਉਹਦੇ ਕੀ ਹੈਗੇ ਆ ਜ਼ਮੀਨ 'ਤੇ ਉਹਦੇ ਹਵਾ 'ਚ ਇੱਦਾਂ ਦਾ? ਮੇਨ ਜਿਹੜੀ ਦੇਖੋ ਅਵੇਅਰਨੈਸ ਦੀ ਲੋੜ ਬਹੁਤ ਆ ਜੀ, ਜਿਹੜੀਆਂ ਤੁਸੀਂ ਸਿੰਪਲ ਜਿਹੀ ਗੱਲ ਆ, ਤੁਸੀਂ ਨੋਟ ਕਰਿਓ ਜੇ ਕਦੇ ਵੀ ਜਦੋਂ ਕਿ ਮਾਂ ਗਰਭਵਤੀ ਹੁੰਦੀ ਆ ਨਾ, ਤਾਂ ਉਹਨੂੰ ਇੱਕ ਡਾਕਟਰ ਸਿਵਲ ਹਸਪਤਾਲ ਦੇ ਵਿੱਚੋਂ ਨਾ ਫੋਲਿਕ ਐਸਿਡ ਦੀਆਂ ਗੋਲੀਆਂ ਦਿੰਦੇ ਨੇ। ਜਿਹੜੀ ਜਦੋਂ ਮਾਂ ਗਰਭਵਤੀ ਹੁੰਦੀ ਹੈ, ਅਗਰ ਮਾਂ ਦੇ ਪੇਟ ਦੇ ਅੰਦਰ ਫੋਲਿਕ ਐਸਿਡ ਨਾਮ ਦੇ ਵਿਟਾਮਿਨ ਦੀ ਕਮੀ ਹੋਊਗੀ ਤਾਂ ਬੱਚਾ ਅੰਗਹੀਣ ਪੈਦਾ ਹੋਊਗਾ ਜੀ। ਅੱਜ ਸਾਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ, ਅਸੀਂ ਅੱਜ 2 ਸਾਲ ਪਹਿਲਾਂ ਦੱਸਦੇ ਹੁੰਦੇ ਸੀ ਵੀ ਜੀ ਕੰਪੇਨ ਦੇ ਵਿੱਚ ਵੀ ਤੁਹਾਡੇ ਘਰਾਂ ਦੇ ਵਿੱਚ ਬਾਹਰ ਖੜਕਾ ਕੇ ਸਰਕਾਰਾਂ ਤੁਹਾਨੂੰ ਫੋਲਿਕ ਐਸਿਡ ਦੀਆਂ ਗੋਲੀਆਂ ਦੇਊਗੀ। ਪੁੱਛੂਗੀ ਬੱਚੇ ਕਿਹੜੀ ਕਲਾਸ ਪੜ੍ਹ, ਪਲੱਸ ਟੂ ਦੇ ਬੱਚੇ ਗੁੜੀਆਂ ਹੈਗੀ ਆ, ਲਓ ਜੀ ਫੋਲਿਕ ਐਸਿਡ ਦੀ ਵਜ੍ਹਾ ਕਰਕੇ ਬੱਚੇ ਅੰਗਹੀਣ ਪੈਦਾ ਹੋ ਰਹੇ। ਕਾਰਨ ਬੜੇ ਸਾਰੇ ਹੋਰ ਵੀ ਨੇ, ਪਰ ਮੇਨ ਜਿਹੜਾ ਰੀਜ਼ਨ ਹੈਗਾ, ਅਸੀਂ ਨਵਾਂ ਕਣਕ ਤੋਂ, ਚਾਵਲ ਤੋਂ, ਸਬਜ਼ੀਆਂ ਤੋਂ ਸਪਰੇਆ ਮਾਰ ਮਾਰ ਕੇ ਫੋਲਿਕ ਐਸਿਡ ਨਾਮ ਦਾ ਵਿਟਾਮਿਨ ਹੀ ਖਤਮ ਕਰਤਾ। ਤਾਂ ਕਰਕੇ ਜਦੋਂ ਮਾਂ ਗਰਭਵਤੀ ਫੋਲਿਕ ਐਸਿਡ ਲੈਂਦੀ ਹੈ, ਕੈਮੀਕਲ ਫਾਰਮ 'ਚ ਲੈਂਦੀ ਹੈ ਉਹ ਮਾਂ, ਤਾਂ ਬੱਚਾ ਤਾਂ 10 ਤੋਂ 8 ਓਪਰੇਸ਼ਨ ਹੁੰਦੇ ਨੇ ਜੀ। ਜੇ ਇਵੇਂ ਚੱਲਦਾ ਰਿਹਾ ਫਿਰ ਕੀ ਲੱਗਦਾ ਪੰਜਾਬ ਦਾ ਭਵਿੱਖ, ਪੰਜਾਬ ਕਿੱਧਰ ਨੂੰ ਜਾ ਰਿਹਾ ਪੰਜਾਬ? ਭਾਅ ਜੀ ਦੇਖੋ, ਮੈਂ ਤਾਂ ਆਪਣੇ ਪਹਿਲਾਂ ਵੀ ਗੱਲ ਸਾਂਝੀ ਕੀਤੀ ਹੈ, ਜਿਹੜਾ ਸਰਵੇ WHO ਕਹਿ ਰਹੀ ਹੈ ਨਾ, ਅਤੇ ਬਹੁਤ ਮਾੜਾ ਸੁਨਹਿਰੀ ਆ। ਮਾਫੀ ਚਾਹੁੰਦਾ, ਕਈ ਵਾਰੀ ਅਗਰ ਤੁਹਾਨੂੰ ਵੀਡੀਓ ਦਿਖਾਵਾਂ, ਅਸੀਂ ਕੰਪੇਨ 'ਚ ਵੀਡੀਓ ਦਿਖਾਉਂਦੇ ਹਾਂ ਪ੍ਰੋਪਰ ਸਕਰੀਨ ਦੇ ਉੱਪਰ, ਪਿੰਡਾਂ ਦੇ ਵਿੱਚ ਬੱਚੇ ਇੱਕ ਬਜਨ 'ਚ ਬੱਚੇ ਪੈਦਾ ਹੋਏ, 7-8 ਬੱਚੇ ਪੈਦਾ ਹੋਏ, ਉਹਨਾਂ 7 ਬੱਚਿਆਂ ਦੇ ਬਾਥਰੂਮ ਰਸਤਾ ਪੱਟ ਵਾਲੀ ਸਾਈਡ 'ਤੇ ਸੀਗਾ। ਇਹ ਸੁਨਹਿਰੀ ਜਾ ਚੁੱਕਾ। ਜਿਹੜੇ ਬੱਚੇ ਸਰਵੇ ਹੋਇਆ, ਤੁਸੀਂ ਚੈੱਕ ਕਰੋਗੇ, ਜੇ ਇੱਕ ਕੱਲ੍ਹ ਕਿਤੇ ਮੀਟਿੰਗ ਸੀ ਡਾਕਟਰ ਸਾਹਿਬ ਨਾਲ ਸੀ ਚਿਲਡਰਨ ਹੋਸਪਿਟਲ ਦੇ ਵਿੱਚ, ਉਹ ਦੱਸਦੇ ਪਏ ਸੀਗੇ ਵੀ ਅਸੀਂ 10,000 ਬੱਚੇ ਟੈਸਟ ਕੀਤਾ, 10,000 ਬੱਚੇ ਦਾ, ਛੋਟੇ ਬੱਚੇ ਦਾ, 8-10 ਸਾਲ ਦੇ ਵਿੱਚ, ਜਿਹਦੇ ਵਿੱਚ 4,000 ਬੱਚਿਆਂ ਨੂੰ BP ਦੀ ਪ੍ਰੋਬਲਮ ਸੀ। ਬੱਚਿਆਂ ਨੂੰ ਸੀ? ਅੱਛਾ, ਹਾਂ। ਕੀ ਲੱਗਦਾ, ਸ਼ੂਗਰ ਵੀ ਆਇਆ 2,000 ਬੱਚਿਆਂ ਨੂੰ? ਹਾਂ, ਉਹਦੇ ਵਿੱਚ ਸ਼ੂਗਰ ਦੀ ਸ਼ਿਕਾਇਤ ਵੀ ਆਈ ਹੈ 2,000 ਬੱਚਿਆਂ ਨੂੰ, 10,000 ਦੇ ਵਿੱਚ ਸਰਵੇ ਹੋਇਆ ਸੀਗਾ, ਪੰਜਾਬ DMC ਨੇ ਵੀ ਕੀਤਾ ਸੀਗਾ ਲੇਟੈਸਟ ਲਾਸਟ ਮੰਥ। ਜਦੋਂ ਆਪਾਂ ਗੱਲ ਕਰਦੇ ਹਾਂ ਵੀ ਅਸੀਂ 21ਵੀਂ ਸਦੀ 'ਚ ਪਹੁੰਚ ਗਏ, ਸਾਇੰਸ ਨੇ ਤਰੱਕੀ ਕਰ ਲਈ, ਕੀਤੀ ਆ ਬੇਸ਼ੱਕ ਹੈ ਨਾ, ਦਵਾਈਆਂ ਬਣ ਗਈਆਂ ਨਵੀਆਂ ਨਵੀਆਂ, ਸਾਰਾ ਕੁਝ ਆ ਗਿਆ, ਪਰ ਇਹਦੇ ਬਾਵਜੂਦ ਵੀ ਨਾਲ ਨਾਲ ਇਹ ਚੱਲ ਰਿਹਾ ਬਰਾਬਰ ਹੀ, ਬਿਮਾਰੀਆਂ ਵੱਧ ਰਹੀਆਂ। ਕੀ ਲੱਗਦਾ ਇਹਨੂੰ ਠੱਲ ਪੂ ਕੇ ਵਧਣ ਵੱਲ ਨੂੰ ਜਾ ਰਹੀ ਆ ਗੱਲ ਹੋਰ? ਦੇਖੋ, ਜਿਹੜੇ ਤਾਂ ਸਾਡੇ ਹਾਲਾਤ ਨੇ ਜੀ, ਜਿਹੜੇ ਸਾਡੇ ਲੱਛਣ ਨੇ, ਜੇ ਅਸੀਂ ਸਮਾਜ 'ਚ ਬਹੁਤ ਵਿਝ ਰਹੇ ਵੀ ਜੀ, ਸਮਾਜ ਨੂੰ ਸੇਧ ਦੇਣੀ ਬਹੁਤ ਔਖੀ ਹੋ ਗਈ ਆ, ਸਾਡਾ ਸਮਾਜ ਬਹੁਤ ਗੰਦਲਾ ਹੋ ਚੁੱਕਾ, ਅਤੇ ਜੇ ਇਹਦਾ ਅਲਟਰਨੇਟਿਵ ਇਹ ਹੈ ਕਿ ਬਹੁਤ ਚੰਗੇ ਲੈਵਲ 'ਤੇ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਜਾਗਰੂਕ ਕੀਤਾ ਜਾਵੇ, ਮਕਸਦ ਇਹੀ ਆ। ਕਿਉਂਕਿ ਅਸੀਂ ਜੇ ਤੁਹਾਡੀ ਗੱਲ ਨਾਲ ਮੈਂ ਥੋੜ੍ਹਾ ਵਾਧਾ ਕਰਾਂ, ਲੋਕ ਸਰਕਾਰਾਂ ਦੇ ਮੂੰਹ ਨਹੀਂ ਵੇਖ ਰਹੇ ਆ ਵੀ ਉਹ ਪਤਾ ਨਹੀਂ ਕਦੋਂ ਕਹਿਣਗੇ ਔਰਗੈਨਿਕ ਖੇਤੀ ਕਰੋ ਅਸੀਂ ਉਦੋਂ ਕਰਾਂਗੇ। ਦੇਖੋ, ਜੇ ਵੋਟਾਂ ਦੇ ਨਾਲ ਤਬਦੀਲੀ ਆਉਣੀ ਹੁੰਦੀ ਨਾ ਜੀ, ਤਾਂ ਇਹਨਾਂ ਨੇ ਵੋਟਾਂ ਨੂੰ ਕਹਾਂ ਦਾ ਬੰਦ ਕਰਾ ਦੇਣਾ ਸੀਗਾ। ਸਾਨੂੰ ਖੁਦ ਲੋਕਾਂ ਨੂੰ ਅਵੇਅਰ ਹੋਣਾ ਪਏਗਾ, ਅਸੀਂ ਆਪਣੇ ਵਿਹਾਵ 'ਤੇ ਖੜ੍ਹੇ ਹੋ ਕੇ ਹੀ ਅਸੀਂ ਉੱਠ ਸਕਦੇ ਹਾਂ। ਅਸੀਂ ਆਪਣੇ ਆਪ ਨੂੰ ਆਪ ਸੰਭਾਲਣਾ ਨਾ, ਅਸੀਂ ਘਰ ਬੜੇ ਸੋਹਣੇ ਸੋਹਣੇ ਆਪ ਬਣਾਏ ਆ, ਲਿਮਟਾਂ ਲੈ ਲੈ ਕੇ ਕੁਛ ਕੀਤਾ, ਖਰੀਦਿਆ ਨਹੀਂ ਕੁਛ ਨਾ ਕੁਛ, ਕਿ ਅਸੀਂ ਆਪਣੇ ਬੱਚਿਆਂ ਲਈ ਕੁਛ ਨਹੀਂ ਕਰ ਸਕਦੇ। ਅਸੀਂ ਇਹੀ ਸੰਦੇਹਾ ਦੇ ਦੇਣੇ ਪੰਜਾਬ ਦੇ ਵਿੱਚ ਵੀ ਘਰ ਵਾਸਤੇ, ਪਰਿਵਾਰ ਵਾਸਤੇ, ਕਿੱਲੇ ਕਿੱਲੇ, 2-2 ਕਿੱਲੇ ਦੀ ਸ਼ੁਰੂਆਤ ਕਰੋ ਬੱਚਿਆਂ ਦੇ ਲਈ ਔਰਗੈਨਿਕ ਖੇਤੀ ਦੇ ਵਿੱਚ। ਬਿਲਕੁਲ ਜੀ, ਠੀਕ। ਸੋ ਆਪਾਂ ਗੱਲਬਾਤ ਕੀਤੀ ਬਾਈ ਹੁਣਾਂ ਨਾਲ, ਗੁਰਵਿੰਦਰ ਹੁਣਾਂ ਨਾਲ, ਅਤੇ ਉਹਨਾਂ ਨੇ ਗੱਲਬਾਤ ਦੇ ਵਿੱਚ ਕੁਛ ਚਿੰਤਾਵਾਂ ਜ਼ਾਹਰ ਕੀਤੀਆਂ, ਕੁਛ ਅੰਕੜੇ ਵੀ ਦੱਸੇ ਕਿ ਪੰਜਾਬ ਦਾ ਜਿਹੜਾ ਅਗਲਾ ਨਕਸ਼ਾ ਉਹ ਹੋਰ ਪਾਸੇ ਜਾ ਰਿਹਾ, ਪੰਜਾਬ ਬੰਜਰ ਬਣਨ ਵੱਲ ਨੂੰ ਜਾ ਰਿਹਾ, ਅਤੇ ਗੱਲ ਇਕੱਲੇ ਪੰਜਾਬ 'ਤੇ ਨਹੀਂ ਖੜਨੀ, ਇਹ ਪੂਰੀ ਦੁਨੀਆ ਪੱਧਰ 'ਤੇ ਗੱਲ ਜਾ ਰਹੀ ਆ। ਜਿਹੜੇ ਬੜੇ ਖੁਸ਼ਹਾਲ ਸੂਬੇ, ਖੁਸ਼ਹਾਲ ਦੇਸ਼, ਉਹਨਾਂ ਦੇ ਵਿੱਚ ਇਸ ਤਰੀਕੇ ਦੀਆਂ ਬਿਮਾਰੀਆਂ ਸਿੱਟੀਆਂ ਗਈਆਂ ਕਿ ਉਹ ਖਤਮ ਹੋਣ ਵੱਲ ਜਾ ਰਿਹਾ। ਅੱਜ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਬਾਈ ਹੁਣਾਂ ਨੇ, ਹਵਾ ਦੀ ਗੱਲ ਕੀਤੀ, ਮਿੱਟੀ ਦੀ ਗੱਲ ਕੀਤੀ, ਨਾਲ ਨਾਲ ਬਿਮਾਰੀਆਂ ਦੀ ਗੱਲ ਕੀਤੀ, ਅਤੇ ਵੱਡੀਆਂ ਚਿੰਤਾਵਾਂ ਸਾਡੇ ਲਈ ਅੱਜ ਖੜੀਆਂ ਨੇ, ਇਹਨਾਂ ਨੂੰ ਖਤਮ ਕਰਨ ਦੇ ਲਈ ਸਾਨੂੰ ਹੀ ਅੱਗੇ ਆਉਣਾ ਪੈਣਾ। ਇੱਕ ਉਮੀਦ ਦੀ ਕਿਰਨ ਜ਼ਰੂਰ ਆ ਕਿ
जुड़े रहो दुनिया के नाल।